Hello students, Master Cadet Subject English. Our today's topic is William Wordsworth from Romantic Age. Actually, this is the fourth part of William Wordsworth works. If you want to watch previous parts, then press on the I button that show on your screen. If you understand and like this video, then please subscribe my channel Preparation with RJ. Like, comment and share with your friends. Let's start Lucy poems. ਹਾਂਜੀ ਵਿਲੀਅਮ ਵਰਡਸਵਰਥ ਦੀਆਂ ਜੋ ਲੂਸੀ ਪੋਇਮ ਨੇ 1798 ਤੋਂ ਲੈ ਕੇ 1801 1801 ਤੱਕ ਪਬਲਿਸ਼ਡ ਹੋਈਆਂ ਨੇ। ਮੋਸਟ ਇੰਪੋਰਟੈਂਟ ਕੁਐਸਚਨ ਇਸ ਪੋਇਮ ਦਾ ਇਹ ਬਣ ਕੇ ਆ ਸਕਦਾ ਹੈ ਕਿ ਵਿਲੀਅਮ ਵਰਡਸਵਰਥ ਦੀਆਂ ਜੋ ਲੂਸੀ ਪੋਇਮਸ ਨੇ ਉਸ ਦੇ ਵਿੱਚ ਟੋਟਲ ਕਿੰਨੀਆਂ ਪੋਇਮਸ ਨੇ 5 ਲੂਸੀ ਪੋਇਮਸ ਨੇ। ਹਾਂਜੀ ਆਪਾਂ ਡੀਪਲੀ ਨਹੀਂ ਕਰਨੀਆਂ, ਜਸਟ ਨੇਮ ਕਰਨਾ ਹੈ ਕਿਉਂਕਿ ਪੇਪਰ ਦੇ ਵਿੱਚ ਆ ਸਕਦਾ ਹੈ ਆਪਸ਼ਨਸ ਦੇ ਕੇ ਕਿ ਇਹਦੇ ਵਿੱਚੋਂ ਵਿਲੀਅਮ ਵਰਡਸਵਰਥ ਦੀ ਕਿਹੜੀ ਲੂਸੀ ਪੋਇਮ ਹੈ ਜਾਂ ਨਹੀਂ ਹੈ। ਸੋ ਆਪਾਂ ਨੇ ਸਿਰਫ ਇਸ ਪੋਇਮਸ ਦੇ ਜੋ ਨਾਮ ਹੀ ਕਰਨੇ ਨੇ। ਹਾਂਜੀ ਫਸਟ ਹੈ ਜੀ ਸਟ੍ਰੇਂਜ ਫਿਟਸ ਆਫ ਪੈਸ਼ਨਸ ਹੈਵ ਆਈ ਨੋਨ। ਸੈਕਿੰਡ ਸ਼ੀ ਡਵੈਲਪਡ ਅਮੰਗ ਦਾ ਅਨਟ੍ਰੋਡਨ ਵੇਜ਼। I travelled among unknown men. Fourth, 3 years she grew in sun and showers. Last Lucy poem, A slumber did my spirit seal. हाँ जी ये सारी पोइम्स ਦੇ ਆਪਾਂ ਜਸਟ ਨਾਮ ਕਰ ਰਹੇ ਨੇ। हाँ जी जो लास्ट पोइम है A slumber did my spirit seal, ਇਹ ਬਹੁਤ ਹੀ ਇੰਪੋਰਟੈਂਟ ਹੈ ਬਿਕਾਜ਼ ਜੋ ਇੱਕ ਰਾਈਟਰ ਆਪਣੇ ਸਿਲੇਬਸ 'ਚ ਲੱਗਿਆ ਹੋਇਆ ਆਈ.ਏ. ਰਿਚਾਰਡਸ। ਆਈ.ਏ. ਰਿਚਾਰਡਸ ਨੇ ਇਹ ਪੋਇਮ ਹੈ ਜੋ ਐਕਸਪੈਰੀਮੈਂਟਲੀ ਆਪਣੇ ਸਟੂਡੈਂਟਸ ਨੂੰ ਦਿੱਤੀ ਸੀ। ਹਾਂਜੀ ਐਕਚੁਅਲੀ ਆਈ.ਏ. ਰਿਚਾਰਡਸ ਨੇ ਕੀ ਕੀਤਾ ਵਿਦਆਊਟ ਇਸ ਪੋਇਮ ਦੇ ਟਾਈਟਲ ਦੇ ਆਪਣੇ ਸਟੂਡੈਂਟਸ ਨੂੰ ਇਹ ਪੋਇਮ ਦਿੱਤੀ, ਉਸਦੀਆਂ ਕੁਝ ਲਾਈਨਸ ਦਿੱਤੀਆਂ ਅਤੇ ਉਹਨਾਂ ਨੂੰ ਕਿਹਾ ਕਿ ਇਸ ਪੋਇਮ ਦਾ ਤੁਸੀਂ ਆਪਣੇ ਆਬਜ਼ਰਵੇਸ਼ਨ ਨਾਲ ਇਸ ਦਾ ਇੱਕ ਟਾਈਟਲ ਦਿਓ। ਤਾਂ ਇਹ ਪੋਇਮ ਜੋ ਸੀ ਵਿਲੀਅਮ ਵਰਡਸਵਰਥ ਦੀ ਸੀ ਲੂਸੀ ਪੋਇਮ ਆ ਸਲਮਰ ਡਿਡ ਮਾਈ ਸਪਿਰਿਟ ਸੀਲ। ਹਾਂਜੀ ਨੈਕਸਟ ਆਪਾਂ ਕਰਦੇ ਹਾਂ ਜੀ ਪ੍ਰੀਫੇਸ ਟੂ ਲਿਰਿਕਲ ਬੈਲਟਸ, ਮੋਸਟ ਇੰਪੋਰਟੈਂਟ ਜਿਸ ਦੇ ਵਿੱਚੋਂ ਇੱਕ ਕੁਐਸਚਨ ਪੱਕਾ ਹੀ ਆਵੇਗਾ ਤੁਹਾਡੇ ਪੇਪਰ ਦੇ ਵਿੱਚ। ਪ੍ਰੀਫੇਸ ਟੂ ਲਿਰਿਕਲ ਬੈਲਟਸ ਜ਼ਿਆਦਾ ਵੀ ਕੁਐਸਚਨ ਆ ਸਕਦੇ ਨੇ। ਹਾਂਜੀ 1798 ਆ ਕਲੈਕਸ਼ਨ ਆਫ ਪੋਇਮ ਨੋਨ ਐਜ਼ ਲਿਰਿਕਲ ਬੈਲਟਸ। ਹਾਂਜੀ ਸਭ ਤੋਂ ਪਹਿਲਾਂ ਕੀ ਸੀ, ਇਸ ਦਾ ਨਾਮ ਸੀ ਲਿਰਿਕਲ ਬੈਲਟਸ ਜੋ ਕਿ 1798 ਦੇ ਵਿੱਚ ਪਬਲਿਸ਼ ਹੋਈ ਸੀ, ਬਣੀ ਸੀ। ਹਾਂਜੀ ਇਸ ਤੋਂ ਬਾਅਦ ਇਸ ਦੇ ਵਿੱਚ ਅੱਗੇ ਜਾ ਕੇ ਪ੍ਰੀਫੇਸ ਵਰਡ ਹੈ ਜੋ ਐਡ ਕਰਤਾ ਸੀ, ਪਹਿਲਾਂ ਇਹ ਸੀ ਲਿਰਿਕਲ ਬੈਲਟਸ 1798 ਦੇ ਵਿੱਚ। ਹਾਂਜੀ ਇਟ ਵਾਜ਼ ਰਿਟਨ ਜੁਆਇੰਟਲੀ, ਇਹ ਜੋ ਪੋਇਮ ਹੈ ਜੁਆਇੰਟਲੀ ਲਿਖੀ ਗਈ ਹੈ ਜੀ, ਕੋਲੈਬੋਰੇਸ਼ਨ ਦੁਆਰਾ ਲਿਖੀ ਗਈ ਹੈ ਵਿਲੀਅਮ ਵਰਡਸਵਰਥ ਐਂਡ ਐਸ.ਟੀ. ਕੁਲਰੀਜ ਦੀ। ਹਾਂਜੀ ਜੋ ਇਸ ਪੋਇਮ ਦੇ ਜੋ ਐਡੀਸ਼ਨਸ ਨੇ ਜੋ ਫਸਟ ਐਡੀਸ਼ਨ ਹੈ ਇਸ ਦਾ ਪਬਲਿਸ਼ਡ ਹੋਇਆ 1798 ਦੇ ਵਿੱਚ, ਜੋ ਆਪਾਂ ਪਹਿਲੀ ਕਰ ਚੁੱਕੇ ਹਾਂਗੇ। ਕੀ ਨਾਮ ਸੀ ਪਹਿਲਾਂ ਲਿਰਿਕਲ ਬੈਲਟ ਸੀ 1798, ਇਹ ਫਸਟ ਐਡੀਸ਼ਨ ਸੀਗਾ। ਇਸ ਤੋਂ ਬਾਅਦ ਇਸ ਦੇ ਵਿੱਚ ਆ ਗਿਆ ਸੈਕਿੰਡ ਐਡੀਸ਼ਨ ਜੋ ਪਬਲਿਸ਼ ਹੋਇਆ ਸੀ 1800 ਦੇ ਵਿੱਚ। ਨੈਕਸਟ ਹੈ ਥਰਡ ਐਡੀਸ਼ਨ ਜੋ ਪਬਲਿਸ਼ਡ ਹੋਇਆ ਸੀ 1802 ਦੇ ਵਿੱਚ। ਹਾਂਜੀ ਫੋਰਥ ਐਡੀਸ਼ਨ ਪਬਲਿਸ਼ਡ ਇਨ 1805। ਹਾਂਜੀ ਜੋ ਫੋਰਥ ਸੀ 1805 ਦੇ ਵਿੱਚ ਪਬਲਿਸ਼ਡ ਹੋਇਆ। ਦਾ ਪ੍ਰੀਫੇਸ ਰਿਵਾਈਜ਼ਡ 1815। ਹਾਂਜੀ ਇਸ ਤੋਂ ਬਾਅਦ ਇਹ ਰਿਵਾਈਜ਼ਡ ਕੀਤਾ ਗਿਆ, ਇਹ 1815 ਦੇ ਵਿੱਚ 1815 ਦੇ ਵਿੱਚ ਕੀਤਾ ਗਿਆ। ਹਾਂਜੀ ਰਾਈਟ ਅਗੇਂਸਟ ਕਿਉਂ ਲਿਖਿਆ ਗਿਆ, ਇਹ ਨਿਊ ਕਲਾਸੀਕਲ ਸਕੂਲ ਆਫ ਪੋਇਟਰੀ ਦੇ ਅਗੇਂਸਟ ਲਿਖੀ ਗਈ ਜੋ ਕਿ 1760 to 1785 ਦੇ ਵਿੱਚ ਸੀ। ਹਾਂਜੀ ਜੋ ਪ੍ਰੀਫੇਸ ਟੂ ਲਿਰਿਕਲ ਬੈਲਟਸ ਹੈ ਇਹ ਟੋਟਲ ਕਲੈਕਸ਼ਨ ਹੈ 23 ਪੋਇਮਸ ਦੀ, ਬਹੁਤ ਇੰਪੋਰਟੈਂਟ ਹੈ ਪੇਪਰ ਦੇ ਵਿੱਚ ਆ ਸਕਦਾ ਕਿ ਕਿੰਨੀਆਂ ਪੋਇਮਸ ਨੇ, ਟੋਟਲ 23 ਨੇ। ਹਾਂਜੀ ਇਸ ਦੇ ਵਿੱਚ ਜੋ 19 ਨੇ 19 ਪੋਇਮਸ ਨੇ ਜੋ ਵਿਲੀਅਮ ਵਰਡਸਵਰਥ ਦੀਆਂ ਨੇ ਔਰ 4 ਪੋਇਮ ਨੇ ਜੋ ਐਸ.ਟੀ. ਕੁਲਰੀਜ ਦੀਆਂ। ਹਾਂਜੀ ਕਿਵੇਂ ਵੀ ਕੁਐਸਚਨ ਬਣ ਕੇ ਆ ਸਕਦਾ ਟੋਟਲ ਪੋਇਮਸ ਦੱਸੋ ਐਸ.ਟੀ. ਕੁਲਰੀਜ ਦੀਆਂ ਕਿੰਨੀਆਂ ਨੇ ਜਾਂ ਵਿਲੀਅਮ ਵਰਡਸਵਰਥ ਦੀਆਂ ਕਿੰਨੀਆਂ ਨੇ। ਹਾਂਜੀ ਜੋ ਇਸ ਦੀ ਫਸਟ ਪੋਇਮ ਹੈਗੀ, ਇਹ ਜੋ ਟੋਟਲ 23 ਨੇ ਇਸ ਦੇ ਵਿੱਚ ਜੋ ਫਸਟ ਪੋਇਮ ਹੈ ਉਹ ਹੈਗੀ ਆ ਦਾ ਰਾਈਮ ਆਫ ਦਾ ਐਂਸ਼ੀਅੰਟ ਮੈਰੀਨਰ ਜੋ ਕਿ ਐਸ.ਟੀ. ਕੁਲਰੀਜ ਦੀ ਹੈ, ਬਹੁਤ ਹੀ ਇੰਪੋਰਟੈਂਟ ਹੈ ਫਸਟ ਪੋਇਮ ਰਾਈਮ ਆਫ ਦਾ ਐਂਸ਼ੀਅੰਟ ਮੈਰੀਨਰ ਬਾਈ ਐਸ.ਟੀ. ਕੁਲਰੀਜ। ਹਾਂਜੀ ਉਸ ਤੋਂ ਬਾਅਦ ਜੋ ਇਸ ਦੀ ਲਾਸਟ ਪੋਇਮ ਹੈ ਉਹ ਹੈ ਟਿੰਟਨ ਐਬੇ ਬਾਈ ਵਰਡਸਵਰਥ। ਹਾਂਜੀ ਟਿੰਟਨ ਐਬੇ ਜੋ ਆਪਾਂ ਡਿਸਕਸ ਕਰ ਚੁੱਕੇ ਹਾਂ ਪ੍ਰੀਵੀਅਸ ਪਾਰਟਸ ਦੇ ਵਿੱਚ, ਇਹ ਇਸ ਪ੍ਰੀਫੇਸ ਟੂ ਲਿਰਿਕਲ ਬੈਲਟਸ ਦੀ ਲਾਸਟ ਪੋਇਮ ਹੈ। ਹਾਂਜੀ ਫਸਟ ਪੋਇਮ ਔਰ ਲਾਸਟ ਪੋਇਮ ਯਾਦ ਰੱਖਣਾ। ਹਾਂਜੀ ਇਨ 1800 ਹਾਂਜੀ ਤੁਹਾਨੂੰ ਦੱਸਿਆ ਸੀ ਕਿ 1798 ਦੇ ਵਿੱਚ ਲਿਰਿਕਲ ਬੈਲਟਸ ਲਿਖਿਆ ਗਿਆ ਸੀ, ਉਸ ਤੋਂ ਬਾਅਦ ਪ੍ਰੀਫੇਸ ਵਰਡ ਐਡ ਕੀਤਾ ਗਿਆ ਸੀ 1800 ਦੇ ਵਿੱਚ। 1800 ਦੇ ਵਿੱਚ ਪ੍ਰੀਫੇਸ ਐਡ ਕੀਤਾ ਗਿਆ, ਐਡੀਸ਼ਨ ਕੀਤੀ ਗਈ ਲਿਰਿਕਲ ਬੈਲਟਸ ਦੇ ਵਿੱਚ। ਹਾਂਜੀ ਪ੍ਰੀਫੇਸ ਦੇ ਵਿੱਚ ਕੀ ਕਿਹਾ ਜਾਂਦਾ, ਪੋਇਟਰੀ, ਪੋਇਟ, ਲੈਂਗੁਏਜ, ਮੀਨਿੰਗ, ਫੰਕਸ਼ਨ, ਸਬਜੈਕਟ ਮੈਟਰ। ਹਾਂਜੀ ਆਪਾਂ ਹੁਣ ਇਹਨਾਂ ਨੂੰ ਦੇਖਦੇ ਹਾਂ। ਹਾਂਜੀ ਪੋਇਟਰੀ ਦੇ ਵਿੱਚ ਕੀ ਆ ਜਾਂਦਾ, ਆਲ ਗੁੱਡ ਪੋਇਟਰੀ ਇਜ਼ ਦਾ ਸਪੋਂਟੇਨੀਅਸ ਜਾਂ ਨੈਚੁਰਲ ਓਵਰਫਲੋ ਐਕਸਪ੍ਰੈਸ਼ਨ ਆਫ ਪਾਵਰਫੁਲ ਫੀਲਿੰਗਸ ਐਂਡ ਇਮੋਸ਼ਨਸ। ਹਾਂਜੀ ਪੋਇਟਰੀ ਇਹ ਦੱਸੀ ਹੈ ਇਹਨਾਂ ਨੇ ਕਿ ਇੱਕ ਨੈਚੁਰਲ ਹੁੰਦੀ ਹੈ, ਐਕਸਪ੍ਰੈਸ਼ਨਸ ਹੁੰਦੇ ਨੇ, ਆਪਣੀਆਂ ਫੀਲਿੰਗਸ ਹੁੰਦੀਆਂ ਨੇ, ਇਮੋਸ਼ਨਸ ਹੁੰਦੇ ਨੇ ਪੋਇਟਰੀ ਦੇ ਵਿੱਚ। ਇਟ ਟੇਕਸ
ਇਟਸ ਓਰੀਜਨ ਫਰੋਮ ਇਮੋਸ਼ਨ। ਹਾਂਜੀ, ਇਸ ਦਾ ਓਰੀਜਨ ਜੋ ਪੋਇਟਰੀ ਦਾ ਹੋਇਆ ਇਮੋਸ਼ਨਸ ਤੋਂ ਹੀ ਹੋਇਆ, ਫੀਲਿੰਗਸ ਤੋਂ ਹੋਇਆ। ਟਰੈਂਕੁਐਲਿਟੀ ਮੀਨਸ ਕਾਮਨੈਸ ਤੋਂ ਹੋਇਆ। ਰੀਕਲੈਕਟਡ ਇਨ ਟਰੈਂਕੁਐਲਿਟੀ। ਹਾਂਜੀ, ਰਾਈਟਿੰਗ ਆ ਪੋਇਮ ਇਨਟੂ 4 ਸਟੇਜਿਸ। ਹਾਂਜੀ, ਇਹ ਪੋਇਮ ਹੈ ਜੋ 4 ਸਟੇਜਿਸ ਦੇ ਵਿੱਚ ਰਾਈਟ ਕੀਤੀ ਗਈ ਆ। ਓਬਜ਼ਰਵੇਸ਼ਨ, ਕੰਟੈਂਪਲੇਸ਼ਨ, ਰੀਕਲੈਕਸ਼ਨ ਐਂਡ ਕੰਪੋਜੀਸ਼ਨ ਇਸ ਦੇ ਵਿੱਚ ਮੇਨ ਹੈਗੀ। ਹਾਂਜੀ, ਇਸ ਦੇ ਮੇਨ ਜੋ ਪੋਇਟਰੀ ਦੇ 3 ਫੰਕਸ਼ਨ ਦਿੱਤੇ ਗਏ ਨੇ, ਟੂ ਪਲੀਜ਼, ਟੂ ਮੂਵ, ਟੂ ਟਰਾਂਸਪੋਰਟ। ਹਾਂਜੀ, ਤੁਸੀਂ ਯਾਦ ਕਰ ਲੈਣਾ ਇਹਨਾਂ ਦੇ ਨਾਮ। ਅਨਦਰ ਫੰਕਸ਼ਨ ਆਫ ਪੋਇਟਰੀ, ਪੋਇਟਰੀ ਦੇ ਅਨਦਰ ਫੰਕਸ਼ਨ ਦਿੱਤੇ ਹੋਏ ਨੇ। ਹਾਂਜੀ, ਟੂ ਗਿਵ ਡਿਲਾਈਟ, ਡਿਲਾਈਟ ਦੇਣ ਲਈ, ਖੁਸ਼ੀ ਦੇਣ ਲਈ। ਇਸ ਦੇ ਵਿੱਚ ਕੋਟੇਸ਼ਨ ਯੂਜ਼ ਕੀਤੀ ਗਈ ਆ। ਅ ਵਰਸ ਇਜ਼ ਰੀਡ 100 ਟਾਈਮਸ। ਹਾਂਜੀ, ਜੋ ਇੱਕ ਵਰਸ ਹੈ ਉਸਨੂੰ 100 ਟਾਈਮ ਰੀਡ ਕੀਤਾ ਜਾਂਦਾ ਹੈ। ਵੇਅਰ ਐਜ਼ ਪ੍ਰੋਜ਼ ਓਨਲੀ ਵਨਸ, ਕਾਫੀ ਇੰਪੋਰਟੈਂਟ ਹੈ ਜੀ। ਹਾਂਜੀ, ਉਸ ਤੋਂ ਬਾਅਦ ਪੋਇਟਰੀ ਦਾ ਫੰਕਸ਼ਨ ਹੈ ਟੂ ਗਿਵ ਮੋਰਲ ਲੈਸਨਸ। ਹਾਂਜੀ, ਮੋਰਲ ਲੈਸਨਸ ਦੇਣ ਲਈ ਵੀ ਪੋਇਟਰੀ ਕੰਮ ਆਉਂਦੀ ਆ। ਇਸ ਲਈ ਵੀ ਕੋਟੇਸ਼ਨਸ ਯੂਜ਼ ਕੀਤੀਆਂ ਗਈਆਂ ਨੇ। ਪੋਇਟਰੀ ਇਜ਼ ਦਾ ਬਰੀਥ ਐਂਡ ਫਾਈਂਡਸ ਸਪਿਰਿਟ ਆਫ ਆਲ ਨੌਲੇਜ। A great poet is a teacher. I wish to be considered as a teacher or as nothing. हाँ जी, इंपॉर्टेंट लाइन्स ने लर्न कर लेना। हाँ जी, जो इसका सब्जैक्ट मैटर हैगा विलियम वर्ड्सवर्थ ने प्रैफर किया इंसीडेंट्स एंड सिचुएशंस ऑफ रियल लाइफ। इसका सब्जैक्ट मैटर की होंगे, कहते रियल लाइफ के इंसीडेंट होने चाहिए ने ते सिचुएशंस होनी चाहिए ने पोइट्री दे विच। लैंग्वेज ऑफ पोइट्री, विलियम वर्ड्सवर्थ कहते हैं कि पोइट्री की लैंग्वेज किहो जी होनी चाहिए है। लैंग्वेज शुड बी सिंपल होनी चाहिए है। हाँ जी, शुड बी द सिलैक्शन ऑफ द रियल लैंग्वेज ऑफ मैन। हाँ जी, जो मैन की रियल लैंग्वेज वो यूज़ की होनी चाहिए इन द स्टेज ऑफ विव्ड मीनस क्लीयर सेंसेशन, क्लीयर समझ आनी चाहिए है। पोइट्री है जी होनी चाहिए विलियम वर्ड्सवर्थ के अकॉर्डिंग। हाँ जी, जो एस टी कुलरीज ने तुहानूं पता उन्होंने कोलैबोरेशन है इस एस टी कुलरीज क्रिटिसाइज विलियम वर्ड्सवर्थ। हाँ जी, एस टी कुलरीज ने विलियम वर्ड्सवर्थ नूं जो क्रिटिसाइज़ किया गया अपना कंसैप्ट दे के पोइटिक। हाँ जी, पोइटिक कंसैप्ट दिता गया लैंग्वेज और डिक्शन दे विच। इन हिज क्रिटिकल बुक बायोग्राफिया लिटरेरिया दे विच क्रिटिसाइज़ किया है, जो कि 1817 दे विच पब्लिश्ड हुई है। जो क्रिटिसाइज़ किया है एस टी कुलरीज ने विलियम वर्ड्सवर्थ नूं चैप्टर 14 दे विच कीता है। हाँ जी, उन्होंने की कहा कि देयर नाइदर इज़ नॉर कैन बी एनी असेंशियल डिफरेंस बिटवीन द लैंग्वेज ऑफ प्रोज एंड ऑफ मैट्रिकल कंपोजिशन। ये लाइन की है जी उन्होंने क्रिटिसाइज़ किया। हाँ जी, हुण दस्सिया गया कि पोइट कौन हुंदा गा। अ मैन स्पीकिंग टू मैन। पोइट ही इज़ अ मैन ऑफ रेयर टैलेंट, अ गिफ्टेड परसनैलिटी, अ मैन ऑफ ग्रेट ऑर्गैनिक सेंसीबिलिटी। हाँ जी, अपना प्रीफेस टू लिरिकल बैलड्स है जी। आप नैक्सट करते हैं विलियम वर्ड्सवर्थ की ट्रेजडी द बॉर्डर। द विलियम वर्ड्सवर्थ ने एको ही ट्रेजडी लिखी है द बॉर्डरस, अ पोइटिक प्ले है ड्यूरिंग द रूल ऑफ हैनरी थर्ड ऑफ इंग्लैंड। हाँ जी, सैट इन इंग्लैंड एंड स्कॉटलैंड, स्कॉटलैंड एंड इंग्लैंड के सैट हुई आ। If you understand this video, then don't forget to subscribe my channel preparation with RJ. Also like, comment and share with your friends. हाँ जी, असी सेम नेम उपर preparation with RJ ਤੇ ਟੈਲੀਗ੍ਰਾਮ ਉੱਪਰ ਇੱਕ ਡਿਸਕਸ਼ਨ ਗਰੁੱਪ ਬਣਾਇਆ ਜਿਸ ਵਿੱਚ ਡੇਲੀ ਇੱਕ ਪਾਰਟੀਕੂਲਰ ਰਾਈਟਰ ਔਰ ਲਿੰਗੁਇਸਟਿਕ ਟੌਪਿਕ ਦਿੱਤੇ ਜਾਂਦਾ। ਨੈਕਸਟ ਡੇ ਉਸ ਦਾ ਕੁਇਜ਼ ਫਾਰਮ ਦੇ ਵਿੱਚ ਟੈਸਟ ਹੁੰਦਾ ਹੈ। ਹਾਂਜੀ, ਜੇ ਤੁਸੀਂ ਇੰਟਰਸਟਡ ਹੋ ਤਾਂ ਉਸ ਨੂੰ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ ਹੈ। ਥੈਂਕ ਯੂ।